हेलो हां जी पाजी सत श्री अकाल वाहेगुरु नहीं भैन वेखना तो की आ कोई गल नहीं बैठे कोई गल नहीं पानी कुछ नहीं बहना हाँ बटाले जाना रात में पानी कोई गल नहीं पीता पानी मैं तू मन क्यों नहीं फोन अपने कोल रख मैं तेन फोन करदा हां मैं तेन करदा डिगना पवे पर जेकर वीह दिन च नहीं भैन आउंदी फिर जमशेर लागे लोहिया लागे सुल्तानपुर बाहर ना जाई मेरी भैन तेरे अगे हाथ जोड़े इना धी गई रोन हाके हो पाई
ਵਾਧੂ ਵੀਡੀਓ ਦੇਖ ਲਈ ਮੇਰੇ ਪੇਜ ਤੇ ਪੈਨ ਪੈਸੇ ਕਿੱਦਾਂ ਦਿੱਤੇ ਕੈਸ਼ ਦਿੱਤੇ ਕਿ ਜਾਂ ਅਕਾਊਂਟ ਕੈਸ਼ ਦਿੱਤੇ ਸਰਪੰਚ ਨੂੰ ਨਾਲ ਲੈ ਕੇ ਸਰਪੰਚ ਤੇ ਪੈਸੇ ਵਾਪਸ ਲੈ ਲੈ ਜੇ ਜਿੰਨੇ ਵੀ ਮਿਲਦੇ ਆ ਬਾਹਰ ਨਾ ਦੁਬਈ ਮਹਾਨ ਇੱਧਰ ਨਾ ਜਾਈ ਆਹੋ ਨਹੀਂ ਨਹੀਂ ਮੈਂ ਜਾਣਾ ਹੀ ਨਹੀਂ ਬਸ ਬਾਹਰ ਨਾ ਜਾਈ ਇੱਥੇ ਕੋ ਗੱਲ ਗੱਲ ਗੱਪੇ ਵੇਚ ਰਹਾ ਮੇਰੀ ਭੈਣ ਬਾਹਰ ਨਾ ਜਾਈ ਇੱਥੇ ਬਾਜੀ ਥੋੜੀ ਕਰ ਲੋ ਖਾ ਲੋ ਬਾਜੀ ਐਂ ਤੇ ਆਪ ਬੜੇ ਔਖੇ ਸਹੀ ਗੱਲ ਨਹੀਂ ਤੇ ਨਹੀਂ ਮੈਂ ਜਾਣਾ ਆ ਭਾਈ ਹੁਣ ਆਣੇ ਹੁਣ ਆਦੀ ਭਰਾ ਮੇਰੇ ਆਏ ਤੇ ਇਹਨਾਂ ਨੇ ਮੇਰੀ ਸੁਣੀ ਆ ਵੇਖ ਲੈ ਕਹਿੰਦਾ ਮੈਂ ਜੰਟੀਗਰੀ ਦਾ ਕੰਮ ਨਹੀਂ ਕਰਦਾ ਕਿੰਨੇ ਬੰਦੇ ਨੇ ਕਿਹਾ ਕਿ ਉਹ ਬੰਦਾ ਮਲੋ ਕਰ ਉਹ ਨਹੀਂ ਯਾਰ ਨਾ ਪੁੱਛਿਆ ਜੇ ਇਹ ਨਾ ਸੋਚਿਆ ਵੀ ਇਹ ਮਾੜਾ ਤਾਂ ਚੰਗਾ ਨਹੀਂ ਟਿਕਟਾਂ ਕਰਾਈਆਂ ਭਾਜੀ ਫਿਰ ਤੂੰ ਪਤਾ ਕੀ ਹੈ ਕਿਸ ਬੰਦੇ ਨੇ ਇੱਥੇ ਕਿਹਾ जान बच गई जिंदगी तेरी यार पानी में ले आ दो रोन डी है भेने बाहर बैठी रोन डी बेचारी जे तुम काम नहीं किया कुटमार होगी जाने तेरा फोन खो जाऊगा ठीक है जा काम नहीं किया कुटमार होगी जिदे घरे तुम काम कर जाना वा ये नहीं पता कि परिवार कि पासपोर्ट हाँ जी वीर जी कमलजीत कौर का ज्योति का पासपोर्ट आ जिन्हें खालड़े वाली कुड़ी भेजा सीगा पासपोर्ट असं इस करके लिया वा कि एक कहती है कि मैं 20 दिनों के कुड़ी इंडिया मंगा लूँगी पंजाब मंगा लूँगी जी खालड़े कुड़ी आ पर कितों यह पता लगा सीगा कि बाहर अंदर आँदी जाती रही है मतलब कि अमान दुबई जाती आँदी रही है सानू यह डर सीगा कि कितने ना हो कि इन्हें 20 दिनों का टाइम लैके कल बाहर डारी मार गई अं इनू लभदे रहेंगे जिस दिन इंडिया धी ध्यान इंडिया आ जाऊगी उस तो अगले दिन ही असं इन सद के पासपोर्ट के हवाले करके एक वीडियो भी बना के पा जाएंगे बाबा जी ठीक है जी डेट चेक कर लो पहला के दूजा ही चेक कर लो हाँ पहले दिखा दिखा दे है ना वैलिड अप टू अखर जा 28 तक रहा 28 तक वैलिड है पहले तो भेज दे चेक कर लो चेक कर लो एक मिनट कर ले ना ये जलंधर जिले मेरी गल करा सरपंच साहब ना मेरी गल करा मेरी गलत करा पिंड का ना की है पिंड का ना की है मेरा प्यो भी कहना कि मैं नहीं आना सरपंच साहब का नंबर नहीं फोन ला ये माता जी छोटा बेटा जी हेलो हेलो हां जी भाजी सत श्री अकाल
ਭਾਜੀ ਅਸੀਂ ਨਾ ਤੁਹਾਡੇ ਪਿੰਡ ਆਏ ਸੀਗੇ ਆ ਵੀਰ ਦੇ ਘਰੇ ਜਿਹਦੇ ਤੋਂ ਫੋਨ ਲਾਉਣ ਡਿਆ ਤੇ 10 ਮਿੰਟ ਆਇਓ ਜਰੂਰ ਮਤਲਬ ਕੋਈ ਜ਼ਰੂਰੀ ਗੱਲ ਕਰਨੀ ਆ ਨਹੀਂ ਆਪਾਂ ਜਿੱਥੇ ਬੈਠ ਕੇ ਗੱਲ ਕਰ ਲਈ ਕਿਉਂਕਿ ਮੈਟਰ ਆ ਕੋਈ ਬਾਹਰ ਕੁੜੀ ਫਸਾਈ ਹੈ ਨਾ ਉਹਦਾ ਮੈਟਰ ਆ ਓਕੇ ਜੀ ਉੱਥੇ ਦਫ਼ਤਰ ਚਲੇ ਅੱਛਾ ਜੀ ਚਲੋ ਉੱਥੇ ਬੈਠ ਕੇ ਗੱਲ ਕਰ ਲੈਂਦੇ ਹਾਂ ਲੋਹੀਆਂ ਜੀ ओके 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 कोई गल नहीं हाँ ठीक है जी कोई गल नहीं चलते हैं दफ्तर चलते हैं मैं नंबर तो दे दो चलो उ जाके ले लाँगे ले लाँगे मैं जंटी का काम ही नहीं कर दी बाहर जाना बंद ला तेरा बापू खड़ा मुंह इधर सुन गल तेरे बापू पुछ ए तेरे मुंडे ने भाई इन्हें लाइसेंस लिया है कोई ये काम करने का काम हो ना तुम जम मारी मेनू मार दो मेरी गल भी ਕੁੜੀਏ ਮੈਂ ਤੈਨੂੰ ਕੀ ਕਹਿੰਦਾ ਸੀ ਮਸਾ ਹੀ ਬੱਜ ਕੇ ਨਾ ਬੈਠੋ ਕਿਹਾ ਸੀ ਨਾ ਤੁਸੀਂ ਉਸ ਗੱਲ ਤੇ ਅਮਲ ਕੀਤਾ ਇਹਨਾਂ ਪੁੱਛੋ ਨਹੀਂ ਹੁਣ ਮੈਂ ਦੀਦੀ ਕੇ ਮਿੰਟ ਤੇ ਮੇਰੇ ਪਿੱਛੇ ਤੇ ਖਾਸ ਨਹੀਂ ਕਿਹਾ ਕਿ ਨਹੀਂ ਉਹਨਾਂ ਨੇ ਕਮਾਲ ਨਹੀਂ ਕਰ ਰਹੇ ਨੇ ਗੱਡੀ ਜਦੋਂ ਬਾਹਰ ਕੇ ਕਰਨ ਦੇ ਪਰ ਇਹ ਤੂੰ ਹੁੰਦਾ ਕੋਈ ਨਹੀਂ ਕੰਮ ਕਰਨ ਵਾਲਾ ਫੇਰ ਸੀ ਸਵਾਲ ਆ ਹੁੰਦਾ ਅਮਲ ਆ ਕੀ ਅਮਲ ਤੂੰ ਕਹਿੰਨੂੰ ਨੂੰ ਸਮਝਾਉਣਾ ਇਹਨਾਂ ਨੂੰ ਕਿਉਂ ਸਮਝਾ ਜੇ ਤੂੰ ਇਹਨਾਂ ਨੂੰ ਸਮਝਾਉਣਾ ਤੂੰ ਇਹ ਬਾਪੂ ਨਾਲ ਗਿਆ ਅੱਜ ਇਹਨੂੰ ਮੇਰੀ ਗੱਲ ਅਸੀਂ ਇਹ ਨਹੀਂ ਕਹਿੰਦੇ ਹਾਂ ਜੋ ਗਲਤ ਹੈ ਮੇਰਾ ਮੁੰਡਾ ਗਲਤ ਹੈ ਤੇ ਮੈਂ ਗਲਤ ਕਹਾਂਗਾ ਸਹੀ ਹੈ ਮੈਂ ਸਹੀ ਕਹਾਂਗਾ ਇਹ ਸਾਡੀ ਧੀ ਤਾਂ ਹੈ ਅਸੀਂ ਇਹਨੂੰ ਸਹੀ ਹੈ ਤੇ ਸਹੀ ਕਹਾਂਗੇ ਗਲਤ ਹੈ ਤੇ ਗਲਤ ਕਹਾਂਗੇ ਹੁਣ ਬਾਪੂ ਗੱਲ ਇਦਾਂ ਹੀ ਚਲੋ ਤੁਸੀਂ ਸਾਡੇ ਮੇਰੀ ਗੱਲ ਤੁਸੀਂ ਮੇਰੇ ਪਾਈਓ ਦੂਜੇ ਬਾਪੂ ਜੀ ਮੇਰੀ ਗੱਲ ਸੁਣੋ ਤੁਸੀਂ ਮੇਰੇ ਪਿਓ ਸਮਾਨ ਜੇ ਨਹੀਂ ਠੀਕ ਹੈ ਜੀ ਤੁਹਾਡਾ ਵਿੱਚ ਕੋਈ ਦੋਸ਼ ਨਹੀਂ ਹੈਗਾ ਠੀਕ ਹੈ ਜੀ ਤੁਸੀਂ ਆਪ ਦੀ ਤੁਹਾਡਾ ਵਿੱਚ ਕੋਈ ਦੋਸ਼ ਪਰ ਗੱਲ ਇਦਾਂ ਹੈ ਮੇਰੀ ਗੱਲ ਸੁਣੋ ਮੈਂ ਨਿਆਂ ਦਾ ਮਸਲਾ ਰੱਖਦਾ ਜੀ ਹੁਣ ਅਸੀਂ ਇਹਨੂੰ 20 ਦਿਨ ਦਾ ਟਾਈਮ ਦਿੱਤਾ ਵਾ ਮੈਨੂੰ 9000 ਦਿੱਤਾ तेन मैं मोटरसाइकिल चढ़े ना मगर भाई ना आदि कर दी मैं काम की कर दी तू जवाब तेरे मेरे जुड़े तो नहीं है मेरे वास्ते पैसे कुड़ी नूं गलना है आप जाना ही मम्मा माता हाथ जोड़े कोई भी भैन कोई भी वीर वीर भावे चल जाए भैन अरब कंट्री च ना कोई भी जाए हां जी हां
कमाल होगी गुरा तुझे रिफंड करा दो रिफंड करा टिकटा जिंदे तो कराइया उन्होंने कहा भाई कैंसल चलो सारी बाहर होंगी टिकट की गल कर साडे नाल तेरे घरे आए गए कोलकाते तो तू भाई गल दा जवाब सही दे तू सही जवाब नहीं दंदा ओ मैं तेरा प्यो बोलदा मैं तू बोलदा मैं गल ए है भाई भाई गलत हो गया गलत नहीं बोलना देख आपा न्याय दी गल करदे न्याय ते खड़े हैं मैं की गलत बोलता ਤੁਸੀਂ ਕਹਿੰਦੇ ਪਿਓ ਵੀ ਉਹੀ ਗੱਲ ਕਰਦਾ ਤੂੰ ਵੀ ਤੁਸੀਂ ਕਹੀ ਜਾਂਦੇ ਗੱਲ ਕਰੋ ਜਿਹੜਾ ਕੁੜੀ ਦਾ ਕੰਮ ਕਰ ਕੁੜੀ ਦੀ ਗੱਲ ਕਰ ਆਪਣੀ ਕੁੜੀ ਦੀ ਗੱਲ ਕਰ ਆਪਣੀ ਕੁੜੀ ਦੀ ਗੱਲ ਕਰ ਪੈਸੇ ਨਿਕਲ ਜਾਂਦੇ ਹੁੰਦੇ ਆ ਆਪਣੀ ਕੁੜੀ ਦੀ ਗੱਲ ਕਰ ਨਹੀਂ ਕੁੜੀ ਆ ਕੁੜੀ कुड़ी मंगा दे हां कर दिया ठीक है ठीक है कुड़ी मंगा दे कोई नहीं पैनी मैं आ गया चल दस दस भैने हाल तेरा देख लिया वा पर तो तुम खुद कह डे पैंती हजार वीर कहना मैं लिया वा पैंती पैंती हजार तुम गांह देते मैं मानता वा तुम क्या कि गांह देते हैं सुन दे भरावा गल तो कर ऐसा थोड़ी गल्ला होंदिया यार मिल गया मेरे को ठीक है मैं पासपोर्ट ले रहा अपनी हुण अपना हक वा जी कुड़ी वाला जी जबान हो गई वीर एक गल घर तेरा पेकिया का वेख लिया घर तेरे सहरिया का वेख लिया ठीक है जी भी दिन का टाइम ही तेरे को इतने आके डेरा ला लेने समान भी चक्के ला लेने डेरा भी ला लेने अज दस तरीक अहीं आवांगे तेरे को एक अक्तूबर नूं चल सरपंच नूं मिलिए आपां आ जा ठीक है कोई गल नहीं बस ओके चलिए चालियां दी इन्होंने चुगलियां करनियां इथे बैठ के चलो चालियां दी बदनामी करनी अज आ गई ना गल ओही जड़ी जत्थों मैं रोकना अज ओही गल आ गई चलो चलो चलिए चलो चलो भी चलो भाई वाहेगुरु जंटी का काम नहीं करता है पैंती तीह पैंती हजार रुपया एक भैन जी बेचारी नौजवान घर वाला कहते अं दिते एक माता कहती 9000 रुपया मैं दिता वा ठीक है जी हूँ अजे तक कहता कि मैं जंटी का काम नहीं करता 15 पासपोर्टा दी फोटोआं इहदे वट्सएप दे विचों निकलियां
गोली मारनी पैने तू बाहर जाना नहीं जे हाडी मान लेता ठीक है पैने 500 रुपया भर दी बिलकुल सोला नहीं करते जो मैं इन्हू रोकता रहा इन्हों कु मैं समझाया पर इन्होंने मेरी फिर वेला बड़े ने समझाया भी चलो अभी भी तारी गल रोक दी हूं अपने पिंड च की प्रॉब्लम अपने पिंड च यह प्रॉब्लम आ कि जे इन्हें डकिया खरे ये तुम इन्हें भी क्या होगा किसी दस होना क्या वीर परिवार वा ना साडे खिलाफ वा उन्हां नूं दस्सियो क्योंकि खिलाफ इसे करके तुसीं चंगा बाबा जी चंगा चलिए अपना सरपंच साहब नूं मिलना दूजा तो नहीं होया माइक ओके भैने कोई गल नहीं नाल खलोते रहो कोई ना कोई तो लैके डिगांगे इन्हां नूं ठीक है जी तुसीं आ केसां च भी नाल जाणा साडे साडे भी पैसे मरे साडे भी पैसे मरे नंबर लिख लो मेरा सेवा सैटी हरी के लेता मराना पैना हरी के लागे पता मराने का जिसे ट्राले भरनिया पता सेवा सैटी लिख के कर दी हाँ मेरा पेज है यूट्यूब चलो ओके आ जाओ सिकंदर गड्डी मोड़ के लिया तू गड्डी मोड़ ला इथों गेल मेला लाई बिटो आ जा भरावा कोई गल नहीं चलती रहनी नहीं बाद कर दे एक सारा गड्डी बस आ चलिए रमन कट ला ओके मेरी गल सुन भैने मेरी तू क्या काम बंद ही इधर एक अज तू कुड़ियां नहीं मंगाई चोपी भली चलिए
जनानियां नूं भेजे के बंदे नूं नहीं बाहर भेजदे उहनां नूं काम नहीं करना हुंदा ਐਵੇਂ ਬੰਦਿਆਂ ਨੇ ਪੈਸੇ ਬੰਦਿਆਂ ਨੇ ਉੱਥੇ ਕੰਮ ਹੀ ਨਹੀਂ ਹੈਗਾ ਕੋਈ ਨਹੀਂ ਹਾਂ ਬੰਦਿਆਂ ਕੋ ਬੜੀਆਂ ਗਲਤੀਆਂ ਹੋਈਆਂ ਆਪਾਂ ਨਹੀਂ ਘਬਰਾਉਣਾ ਬਾਬਾ ਜੀ ਤੈਨੂੰ ਚਲੋ ਛੱਡੋ ਜਵਾਕ ਮਰਵਾਉਣਾ ਆਪਾਂ ਨੇ ਚਲੋ ਗੱਡੀ ਕਰ ਚਲੋ ਬਾਬਾ ਜੀ ਚੰਗਾ ਕੋਈ ਗੱਲ ਨੀ ਬਾਬਾ ਜੀ ਨਾਲ ਆਪਣੀ ਕੋਈ ਗੱਲ ਹੀ ਨਹੀਂ ਹੈ ਬੈਠ ਬਿਠਾ ਨਾਲ ਇਹਨਾਂ ਨੂੰ ਹੁਣ ਇਹ ਸਰਪੰਚ ਦੇ ਕੋਲ ਚੱਲੇ ਆ ਸਰਪੰਚ ਕਹਿੰਦਾ ਕਿ ਮੇਰੇ ਦਫ਼ਤਰ ਦੇ ਵਿੱਚ ਆ ਜਾਓ ਤੇ ਹੁਣ ਸਰਪੰਚ ਦੇ ਕੋਲ ਚੱਲੇ ਅਸੀਂ ਆ ਜਾਓ ਓਕੇ ਠੀਕ ਓਕੇ ਥੈਂਕ ਯੂ ਵੀਰ ਜੀ ਓਕੇ ਧੰਨਵਾਦ ਭਰਾ ਤੇਰਾ ਆ ਜਾ ਮਗਰ ਇੱਥੇ ਬਹਿ ਵਿੱਚ ਹੀ ਤੂੰ ਮੇਰੇ ਭੈਣਾਂ ਵਰਗੇ ਮੈਂ ਸਮਝਾ ਕਰ ਜੇ ਭੈਣ ਸਾਡਾ ਸਾਥ ਦੇਗੀ ਨਾ ਮੇਰੀ ਗੱਲ ਸੁਣ ਅਸੀਂ ਤੇਰਾ ਅਸੀਂ ਤੇਰਾ ਭਲਾ ਹੀ ਸੋਚਾਂਗੇ ਤੁਹਾਡੀ ਕੋਈ ਦੁਸ਼ਮਣ ਨਹੀਂ ਆ ਠੀਕ ਹੈ ਜੀ ਤੇ ਕੁੜੀ ਆ ਜਾਣੀ ਆ ਕੁੜੀ ਦਾ ਨੀ ਕੋਈ ਚੱਕਰ ਕੁੜੀ ਆ ਜੂਗੀ ਪਰ ਜੇਕਰ ਤੂੰ ਸਾਡੇ ਨਾਲ ਵਿਗਾੜੀ ਤੇ ਫਿਰ ਅਸੀਂ ਭੈਣ ਫਿਰ ਅਸੀਂ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ ਅੱਗੇ ਭਾਈ ਨੂੰ ਕਹਿੰਦੇ ਭਾਈ ਮੈਂ ਤੁਹਾਨੂੰ ਕਨੈਕਟ ਕਰਾਉਂ ਕੱਲ ਨੂੰ ਕਿਸੇ ਮੈਨੂੰ ਕੋਈ ਪ੍ਰੋਬਲਮ ਆਂਦੀ ਆ ਮੈਂ ਤੁਹਾਨੂੰ ਕਾਲ ਕਰ ਸਕਦੀ ਹਾਂ ਜੇ ਸਾਥ ਦੇਗੀ ਠੀਕ ਹੈ ਜੀ ਜੇ ਚਲਾਕੀ ਵਿਖਾਈ ਭੈਣੇ ਫਿਰ ਹਾਂ ਕਿਉਂਕਿ ਮੈਂ ਹਾਂ ਕਿਸੇ ਨੇ ਨਹੀਂ ਖਲੋਣਾ ਭੈਣੇ ਕਿਸੇ ਨੇ ਨਹੀਂ ਖਲੋਣਾ ਅੱਗੇ ਮੇਰੀ ਪੋਜੀਸ਼ਨ ਤੁਸੀਂ ਦੇਖ ਲਈਏ ਆ ਉਥੋਂ ਦਾ ਸੀਗਾ ਹਾਂ ਯੂਪੀ ਦਾ ਏਜੰਟ ਲੋਕੇਸ਼ਨ ਨਹੀਂ ਸੀ ਦੇਣ ਡਿਆ ਆਪਣੀ ਮੈਂ ਕਿੱਥੋਂ ਨਾ ਕਿੱਦਾਂ ਉਹਦੀ ਫੋਟੋ ਆ ਗਈ ਮੇਰੇ ਹੱਥ 'ਚ ਮੇਰੇ ਕੋਲ ਹੁਣ ਮੇਰੇ ਪੇਜ ਚੱਲਦੇ ਆ ਵੀਰ ਜੁੜੇ ਆ ਮੈਂ ਫੇਸਬੁੱਕ 'ਤੇ ਫੋਟੋ ਪਾਤੀ ਵੀ ਸ਼ਾਮਾਂ ਤੱਕ ਉਹਦੀ ਲੋਕੇਸ਼ਨ ਆ ਗਈ ਮੈਂ ਵੀਰ ਸ਼ੇਰ ਸਿੰਘ ਤੇਰੇ ਪਿਓ ਦਾ ਨਾਮ ਆ ਨਾ ਮੈਂ ਤੇਰਾ ਮੁੰਡਾ ਆਹ ਮੁੰਡੇ ਦਾ ਨਾਮ ਆ ਤਾਂ ਇੱਥੇ ਪੜ੍ਹਦਾ ਵਾ ਨਾ ਉਦੋਂ ਕਹਿੰਦਾ ਵੀਰ ਜੋ ਤੂੰ ਮੈਂ ਕੁੜੀ ਵਾਪਸ ਖਿਲਾ ਦਿੰਦਾ ਇੱਦਾਂ ਨਹੀਂ ਮੰਨਦੇ ਲੈ ਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਭੈਣੇ ਆ ਜਾ ਹਾਂਜੀ ਵੀਰ ਮੇਰੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਵੀ ਜੀ ਤੁਸੀਂ ਆ ਜਿੱਦਾਂ ਵੀਡੀਓ 'ਚ ਦੇਖਿਆ ਸੀਗਾ ਕਿ ਆ ਵਿਚਾਰੀ ਖਾਲੜੇ ਤੋਂ ਭੈਣ ਸੀਗੀ ਜਿਹਦੀ ਬੱਚੀ ਨੂੰ ਓਮਾਨ ਦੇ ਵਿੱਚ ਇੱਕ ਸੁਲਤਾਨਪੁਰ ਲੋਧੀ ਲਾਗੇ ਜਮਸ਼ੇਦ ਪਿੰਡ ਵਾ ਉੱਥੋਂ ਦੇ ਇੱਕ ਏਜੰਟ ਨੇ ਭੈਣ ਨੂੰ ਫਸਾਇਆ ਸੀਗਾ ਅਸੀਂ ਚਲੋ ਇੱਕ ਫਿਲਮੀ ਸਟਾਈਲ ਦੇ ਨਾਲ ਉਹ ਏਜੰਟ ਲੇਡੀ ਅਤੇ ਉਹਦੇ ਘਰ ਵਾਲੇ ਨੂੰ ਪਹਿਲਾਂ ਫੜਿਆ ਉੱਥੋਂ ਸਾਨੂੰ ਉਹ ਲੈ ਗਏ ਆਪਣੇ ਪੇਕੇ ਪਿੰਡ ਲੈ ਗਈ ਉਹ ਭੈਣ ਚਲੋ ਉੱਥੋਂ ਦੀ ਪੰਚਾਇਤ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਪਹਿਲਾਂ ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ ਫਿਰ ਉਹ ਪੰਚਾਇਤ ਉਹਨਾਂ ਦੇ ਪਿੰਡ ਦੀ ਪੇਕੇ ਪਿੰਡ ਦੀ ਪੰਚਾਇਤ ਸਾਡੇ ਨਾਲ ਲਾਈ ਜਿੱਥੋਂ ਦਾ ਇਹ ਵੀਰ ਵਾ ਇਹਦਾ ਵੀਰ ਅਸਲੀ ਪਿੰਡ ਕਿਹੜਾ ਜਮਸ਼ੇਰ ਉੱਥੇ ਅਸੀਂ ਆਏ ਉੱਥੇ ਆਣ ਕੇ ਸਾਨੂੰ ਚਲੋ ਉੱਥੋਂ ਵੀ ਸਰਪੰਚ ਸਾਹਿਬ ਦਾ ਬਹੁਤ ਵਧੀਆ ਰਿਸਪੋਂਸ ਮਿਲਿਆ ਅਤੇ ਹੁਣ ਸਾਡੇ ਕੋਲੋਂ ਉਹਨਾਂ ਮਹੀਨੇ ਇੱਕ ਦਾ ਟਾਈਮ ਲਿਆ ਵਾ ਅੱਜ ਹੋ ਗਈ ਆ 10 ਅਗਸਤ ਹੋ ਗਈ ਆ ਅਤੇ 10 ਅੱਜ ਸਤੰਬਰ ਆ ਅੱਜ 10 ਸਤੰਬਰ ਆ ਅੱਜ 10 ਸਤੰਬਰ ਹੋ ਗਈ ਆ ਅਤੇ 10 ਅਕਤੂਬਰ ਤੱਕ ਦਾ ਟਾਈਮ ਲਿਆ ਵਾ ਵੀ ਦੋਵੇਂ ਪੰਚਾਇਤਾਂ ਅਤੇ ਜਿਨ੍ਹਾਂ ਨੇ ਕੁੜੀ ਭੇਜੀ ਉਹ ਕਹਿੰਦੇ ਕਿ 10 ਤਰੀਕ ਤੱਕ ਕੁੜੀ ਆ ਜੂਗੀ ਜੇਕਰ ਕੁੜੀ ਨਹੀਂ ਆਉਂਦੀ ਅਤੇ ਜਿੱਥੋਂ ਦੀ ਅੱਜ ਜਿਹੜੀ ਏਜੰਟ ਵਾ ਉਹਨਾਂ ਉਹਦੇ ਪੇਕਿਆਂ ਦੇ ਪਿੰਡ ਦੀ ਪੰਚਾਇਤ ਸੁਲਤਾਨਪੁਰ ਦੇ ਲਾਗੇ ਪਿੰਡ ਵਾ ਉੱਥੋਂ ਦੀ ਪੰਚਾਇਤ ਅਤੇ ਜਿੱਥੇ ਉਹ ਵਿਆਹੀ ਆ ਜਮਸ਼ੇਦ ਪਿੰਡ ਸਹੁਰਿਆਂ ਦੇ ਪਿੰਡ ਦੀ ਪੰਚਾਇਤ ਦੋਵੇਂ ਸਾਡੇ ਨਾਲ ਰਲ ਕੇ ਫਿਰ ਇਹਨਾਂ 'ਤੇ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ ਅਤੇ ਬੱਚੀ ਨੂੰ ਚਲੋ ਵਾਹਿਗੁਰੂ ਮਿਹਰ ਕਰੇ ਤੰਦਰੁਸਤੀ ਦੇਵੇ ਜੇਕਰ ਕੋਈ ਵੀਰ ਓਮਾਨ ਦੇ ਵਿੱਚ ਹੈਗਾ ਵਾ ਅਸੀਂ ਉਹਨੂੰ ਐਡਰੈਸ ਦੇ ਦੇਵਾਂਗੇ ਅਤੇ ਸਾਨੂੰ ਤੁਹਾਡੇ ਸਾਥ ਦੀ ਵੀ ਲੋੜ ਆ ਤੁਹਾਡੀ ਸਹਿਯੋਗ ਦੀ ਵੀ ਲੋੜ ਆ ਅਤੇ ਤਾਂ ਜੋ ਸਾਡੀ ਜਿਹੜੀ ਬੱਚੀ ਆ ਉਹ ਇੰਡੀਆ ਜੇ ਕਿਉਂਕਿ ਜਿਹੜੀ ਇਸ ਭੈਣ ਦੀ ਧੀ ਵਾ ਨਾ ਤਾਂ ਭੈਣ ਦਾ ਸਿਰ ਦਾ ਸਾਈ ਹੈਗਾ ਵਾ ਭਰਾ ਵੀ ਛੋਟਾ ਵਾ ਆਪਣੇ ਪੇਕੇ ਪਿੰਡ ਰਹਿੰਦੀ ਆ ਅਤੇ ਉਸ ਦਾ ਵਿਚਾਰੀ ਦਾ ਜਿਹੜਾ ਭਰਾ ਵਾ ਉਹ ਵੀ ਡਾਂਗ ਨਾਲ ਤੁਰਦਾ ਵਾ ਸੋ ਸੰਗਤ ਦੇ ਸਹਿਯੋਗ ਦੀ ਲੋੜ ਆ ਤੁਹਾਡੇ ਸਹਾਰੇ ਦੀ ਲੋੜ ਆ ਤਾਂ ਜੋ ਆਪਣੀ ਇੱਕ ਧੀ ਧਿਆਣੀ ਆ ਇੰਡੀਆ ਆ ਜਾਵੇ ਬਹੁਤ ਵੀਰ ਗਲਤ ਹਰਕਤਾਂ ਹੁੰਦੀਆਂ ਆਪਾਂ ਧੀਆਂ ਵਾਲੀਆਂ ਪਰਿਵਾਰਾਂ ਵਾਲੀਆਂ ਗੱਲਾਂ ਮੈਂ ਕਹਿ ਨਹੀਂ ਸਕਦਾ ਕੈਮਰੇ ਦੇ ਵੀਡੀਓ ਨਹੀਂ ਮੈਂ ਦਿਖਾ ਸਕਦਾ ਪਰ ਆਪਣੀ ਧੀ ਨੂੰ ਅੱਜ ਪੰਜਾਬ ਦੀ ਬੱਚੀ ਨੂੰ
अपने भरावान के सहयोग की लड़ आ सो जरूर साथ दौ वाहू जी का खालसा वाहू जी की फतह पता कहना कुछ हाँ ठीक है जी ओके जी बोलना कुछ किसी ने भी चलो ठीक है जी चलो तुम चलो फिर तो अं भी तुरद हाँ जी वीरो असी सिकंदर वीर का भी बहुत बहुत धन्यवाद करते हैं क्योंकि कुछ दिन होया इस वीर का स्टोन का पसी का ऑपरेशन भी होया वा चंगी तरह बेचारा चल फिर नहीं सकता फिर भी अपन धियां की खातर अपनी पग की खातर क्योंकि जेकर साड़ी पग ता दी आ जेकर साड़ी इज्जत आ पंजाब की धी साड़ी धी साड़ी भैन वा तो इस वीर मैं दोपहरे अज 12 बजे फोन लाया सीगा क्योंकि पहला साडा कोई प्लैन नहीं इतने आने का जो एजेंट ने कहा कि मैं अज तुहानू मिलना वा तो परिवार वाले ने दसिया कि अज एजेंट कहती है कि अज तुहानू मिलना वा तो मैं उस वे हाँ कर दी मैं सिकंदर वीर फोन लाया कि सिकंदर यार अज ही एजेंट ने अपन मिलना वा सिकंदर कहता यार कल का टाइम नहीं रख सकते मैं क्या नहीं वीर औखा वा तो सच जाने खन्ने कि जा रहा गुरद्वारा साहब जा रहा उतों ही बेचारे ने यू टर्न मारिया तो साढ़े पहुँचने तो पहला पहला असी 3:30 बजे परिवार तो पहुंचे सुल्तानपुर साढ़े पहुँचने तो पहला पहला यह बेचारा कला मोटरसाइकिल के उत्ते इन्ना मोटरसाइकिल भजाया खड्डे बेचारे इन्ने आते बेचारे का ऑपरेशन हुआ पत्थरी का यदा भी बहुत बहुत धन्यवाद करते हैं जोड़ा पंजाब दी धी खातर माता की जी बची वो खातर एड्डी दूरों बेचारा चल के आया वा इन जी शीसा दौ हाँ ठीक है भैन बोल जो स्टार्ट होगी दस दी हाँ जी सारी संगत नूं वाहेगुरु जी का खालसा श्री वाहेगुरु जी की फतेह तो मैं पंजाब दियां सारियां भैणां नूं हाथ जोड़ के बेनती करदा हाँ कि मेरिया भैणियां भैणां अरब कंट्रियां दे विच ना जाओ किसी दुखी के एजेंट के मगर लग के तुसीं आपदा जीवन खराब ना करो आ माता वा ये माता खलड़े तो इहदी कुड़ी किसी ने एजेंट ने फसा दी कह के भी तैनूं कम दवावांगे तो उत्थे भैण नाल असीं दस नहीं संगत नूं सकदे तो किन्ना कु भैणां नाल उत्थे गलत काम हुंदा है तो मेरिया सारिया पंजाब दियां भैणां नूं इहो ही अपील आ मैं हाथ जोड़ के बेनती करदा भैणों इत्थे काम कर लो रुखी मिसी खा लो मेरिया भैणां बाहर ना जाओ जदों कोई भैण इवें रो के सानूं वीडियो पाउंदी है चलो साडियां आपदियां भैणां तां नहीं हैगियां पर असीं जिन्नियां पंजाब दे विच कुड़ियां असीं उहनूं आपदियां भैणां ही मन्नदे आं जदों कोई भैण रो के वीडियो पाउंदी है असीं साडा दिल जाणदा है जां असीं जाणदे आ वी साडे ते की बीतदी है असीं रात होवे दिन होवे असीं जिन्ने कु जोगे हैगे आ सेवा निभाउणे आ ते आ साडी सारी टीम आ बाबा रतन देव सेवा सुसाइटी वल्लों असीं दिन रात पंजाब दी सेवा लई हाजर आ श्री वाहिगुरू जी का खालसा श्री वाहिगुरू जी की फतेह कोई गल नहीं भैने तेरे नाल असीं तुहाडे भरा ही आ वाहेगुरु जी का खालसा वाहेगुरु जी की फतेह इन्हां सिंघां नूं मेरे वल्लों दुआ वा बाबे विधि चंद दी बाबा तारा सिंह सरियाली साहब वाले महाराज कृपा करन इन्हां ते चढ़दियां कला रखण असीं महापुरशां दे बाबे मूले दे सेवा 5 साल कीती आ ਅਸੀਂ ਵੀ ਉਹਨਾਂ ਦੇ ਸਿੰਘ ਆ ਚਲੋ ਹੁਣ ਇਸ ਬਾਣੇ ਤਾਂ ਇਹ ਵੀ ਅਸੀਂ ਸਿੱਖੀ ਕੀ ਆ ਦਿਲ ਸਾਫ਼ ਹੋਣਾ ਚਾਹੀਦਾ ਤੇ ਬੰਦਾ ਇਹ ਥੋੜ੍ਹਾ ਹੁੰਦੀ ਵੀ ਨਾਤਿਆਂ ਤੁੱਤਿਆਂ ਕੋਈ ਜਾਦੀ ਗੱਲ ਨਹੀਂ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਸੂਰਮੇ ਸਿੱਖ ਆ ਸਰਦਾਰ ਆ ਚੜ੍ਹਦੀ ਕਲਾ ਵਾਲੇ ਆ ਮਹਾਰਾਜ ਚੜ੍ਹਦੀਆਂ ਕਲਾ ਇਹਨਾਂ ਦੀਆਂ ਰੱਖੇ ਬੱਚਿਆਂ ਦੀਆਂ ਮਹਾਰਾਜ ਨੇ ਨਿੱਕਿਆਂ ਹੁੰਦਿਆਂ ਨੇ ਚੰਗੇ ਕੰਮ ਸਿੱਖ ਲਏ ਰੱਬ ਦੇ ਨਹੀਂ ਕੁਝ ਪੀਓ ਪੁੱਤ ਹੀ ਪੀਓ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਦਾ ਮੈਟਰ ਅਸੀਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ, ਸਾਡੇ ਨਾਲ ਪੰਚਾਇਤੀ ਮੈਂਬਰ ਅਤੇ ਸਰਪੰਚ ਸਾਹਿਬ ਖਲੋਤੇ ਨੇ ਅੱਡ ਅੱਡ ਪੰਚਾਇਤਾਂ ਦੇ, ਯਾਨੀ ਕਿ ਅੱਡ ਅੱਡ ਪਿੰਡਾਂ ਦੇ। ਇੱਕ ਪਿੰਡ ਹੈਗਾ ਜੀ ਅਦਾਲਤ ਚੱਕ, ਦੂਸਰਾ ਪਿੰਡ ਹੈ ਜੀ ਜਮਸ਼ੇਰ, ਇਹ ਸੁਲਤਾਨਪੁਰ ਇੱਧਰ ਪੈ ਜਾਂਦੇ ਏਰੀਏ 'ਚ ਲੋਹੀਆਂ ਵਾਲਾ। ਜਿਹੜਾ ਮੇਨ ਮੈਟਰ ਆ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਵੀਡੀਓ ਦੇ ਵਿੱਚ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸੱਚਾਈ 'ਤੇ ਪਹਿਰਾ ਦਿੱਤਾ। ਇਹਨਾਂ ਨੇ ਇਹ ਨਹੀਂ ਕਿਹਾ ਵੀ ਸਾਡੇ ਪਿੰਡ ਦੀ ਕੁੜੀ ਆ ਜਾਂ ਸਾਡੇ ਪਿੰਡ ਦਾ ਮੁੰਡਾ ਵਾ ਅਤੇ ਅਸੀਂ ਇਹਨਾਂ ਦੀ ਸਾਈਡ ਲੈਣੀ ਆ, ਅਤੇ ਨਹੀਂ ਤੁਸੀਂ ਬਗਾਨੇ ਪਿੱਟਦੇ ਹੋ ਅਤੇ ਤੁਸੀਂ, ਤੁਹਾਡਾ ਕੀ ਹੱਕ ਹੋਇਆ। ਇਹਨਾਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਕੀਤਾ, ਅਸੀਂ ਦਿਲ ਤੋਂ ਸੁਸਾਇਟੀ ਵੱਲੋਂ ਅਸੀਂ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਬਾਬਾ ਰਤਨ ਦੇਵ ਸੁਸਾਇਟੀ ਵੱਲੋਂ, ਸਾਡੀ ਸਾਰੀ ਟੀਮ ਇਹਨਾਂ ਪੰਚਾਇਤਾਂ ਦੀ ਬਹੁਤ ਸਾਰਾ ਧੰਨਵਾਦ ਕਰਦੇ ਹਾਂ। ਅਤੇ ਇੱਕ ਸਾਡੀ ਮਾਂ ਉੱਥੇ ਬਣ ਕੇ ਆਈ ਸੀ ਧਰਮੀ, ਜਿਨ੍ਹਾਂ ਨੇ ਥੋ ਕੇ ਗੱਲ ਕੀਤੀ, ਹੁਣ ਮੈਨੂੰ ਉਹਨਾਂ ਦਾ ਨਾਂ ਵਿਸਰ ਗਿਆ, ਗੁਰਮੀਤ ਕੌਰ, ਆਪਾਂ ਸਰਦਾਰ ਨਹੀਂ ਗੁਰਮੀਤ ਕੌਰ ਕਹਿ ਸਕਦੇ ਹਾਂ ਕਿ ਉਹ, ਕਿਉਂਕਿ ਉਹਨਾਂ ਨੇ ਬੰਦਿਆਂ ਨਾਲੋਂ ਵੱਧ ਕੇ ਜਿਹੜੀ ਆ ਉਂਗਲ ਉਠਾ ਕੇ ਜਿਹੜੀ ਗੱਲ ਕੀਤੀ, ਸੱਚ ਦੇ ਪਹਿਰਾ ਦਿੱਤਾ। ਸੋ ਅਸੀਂ ਸਾਰੇ ਪਿੰਡ ਦਾ, ਦੋਵਾਂ ਪਿੰਡਾਂ ਦਾ, ਪੰਚਾਇਤਾਂ ਦਾ ਤਹਿ ਦਿਲੋਂ ਸੁਸਾਇਟੀ ਵੱਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਵੀਰ ਜੀ ਸਾਰੀ ਸੰਗਤ ਨੂੰ ਇੱਕ ਬੇਨਤੀ ਹੈ, ਅੱਜ ਦਾ ਮੈਟਰ ਤੁਸੀਂ ਸਾਰਾ ਹੀ ਦੇਖ ਚੁੱਕੇ ਹੋ, ਅਤੇ ਮੇਰੀ ਇਹ ਤੁਹਾਨੂੰ ਬੇਨਤੀ ਹੈ ਅੱਜ ਦੇ ਮੈਟਰ ਦੇ ਵਿੱਚ ਖਾਸ ਤੌਰ ਦੇ ਵਿੱਚ ਜਿਹੜਾ ਅੱਜ ਦਾ ਨੌਜਵਾਨ ਆ, ਆਹ ਮੇਰਾ ਭਰਾ ਹਰਪ੍ਰੀਤ ਸਿੰਘ ਅਤੇ ਉਹ ਮੇਰਾ ਭਰਾ ਰਮਨਦੀਪ ਸਿੰਘ, ਮੈਂ ਇਹ ਮੇਰੀ ਤੁਹਾਨੂੰ ਇਹ ਅਪੀਲ ਆ ਵੀ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਜੇ ਕੋਈ ਸੇਵਾਦਾਰ ਆਉਂਦਾ ਹੈ ਸੇਵਾ ਕਰਨਾ, ਅਤੇ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਚੜ੍ਹ ਕੇ ਮੇਰਾ ਭਰਾ ਨੌਜਵਾਨ ਸਾਥੀ ਸਾਥ ਦਿਆ ਕਰੋ ਹਰੇਕ ਮੇਰੇ ਵੀਰ ਦਾ, ਕਿਉਂਕਿ ਨੌਜਵਾਨ ਜਿਹੜਾ ਹੁੰਦਾ ਇਹ ਰੀੜ੍ਹ ਦੀ ਹੱਡੀ ਆ, ਜੇ ਸਰੀਰ ਦੇ ਵਿੱਚ ਜੇ ਸਰੀਰ ਹੁੰਦਾ ਤਾਂ ਸਰੀਰ ਦੀ ਰੀੜ੍ਹ ਦੀ ਹੱਡੀ ਵੀ ਹੁੰਦੀ, ਮੇਨ ਚੀਜ਼ ਹੁੰਦੀ ਹੈ, ਅਤੇ ਉਹ ਅੱਜ ਦਾ ਨੌਜਵਾਨ ਹੈ। ਅਤੇ ਖਾਸ ਤੌਰ 'ਤੇ ਮੈਂ ਮੈਂਬਰ ਸਾਹਿਬ ਦਾ ਵੀ ਧੰਨਵਾਦ ਕਰਦਾ ਅਤੇ ਸਰਪੰਚ ਸਾਹਿਬ ਦਾ ਵੀ, ਜਿਹਨਾਂ ਸੱਚ 'ਤੇ ਪਹਿਰਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਢਦੇ ਸੁਣੇ।